जिन्नी मर्जी दौड़ ला ले, जिन्ना मर्जी खान पीन ते काबू कर ले, जिन्निया मर्जिया डेटिंग डूटिंग कर ले, भी हुण गल बननी नहीं, हुण तां ऑपरेशन ही आ। 50 किलो एक्स्ट्रा लोड जदों पएगा साढ़े अंदर दे ऑर्गन से, तो वह हौली हौली फेल होने लग जाते हैं। दारू दूरू पीने वाले जिहड़े सज्जन वो फिर हटदे नहीं गे, ये दारू दूरू छड्डनी पैंदी है फिर। पर जे आपां हुण रोज़ ही पटियाला बैग खिचीए वो भी अनलिमिटेड, ऑब्वियसली थोड़ा जिहा वजन वापस आने के चांसिस होंदे है। गल है भी ऑपरेशन करवाउण तों बाद भार घट जू, पर भाई बाकी सवारी अपने समान की आप जिम्मेवार। टंके टुंके हिल जाने कितने 1.5 महीना पे ना रहिए, इधर कम काज दे विचों छुट्टी भी मसा मिली है, ये किन्ने दिनों बाद बंदा फिर तुर पैंदा। ऑपरेशन दे 2 घंटे बाद अपने आप अपना वॉशरूम जाना। मेरे को ये ऑपरेशन 6-7 साल के बच्चों तो लैके 80-82 साल के बजुर्ग भी कराते हैं। ये जिहड़ी नवीं तकनीक है भार घटाउण दी, वाधू वजन नालों लाह देण दी, इहदे बारे की कहना चाहोगे? ते वजन वाधा वजन भी अपने आप च एक बीमारी है। बच्चों खेलन लिए मोबाइल देंदे है कि बैडमिंटन या क्रिकेट का बैट लिया के देंदे है, ये चीज़ां बहुत मैटर कर दी हैं। एक बार बंदे ने ऑपरेशन करवा लिया ऐ शमकरगा बन गया बंदा, तू तो नहीं छिटी अरगा लिफदा फिरदा, फिर नहीं भार वधदा, भी फिर एक थां ते फुल स्टॉप लग गया, फिर गल खत्म। कि जे अपना एक बार हुण शरीर सैट हो गया तो आप थोड़ी जी शरीर नूं पूजिए, उदा ख्याल रखेंगे तो दोबारा प्रॉब्लम्स नहीं आनगियां। पर जे दबड़ा चाढ़ी जावांगे भी भाई बर्गर आउण दे बत्ता बुत्ता आई जाण दिओ, तो फिर तो खेत्रफल होर वधूगा। साडा लाइफ स्टाइल की है, असी किन्ना बैठ के काम करते हैं, किन्नी एक्सरसाइज करते हैं, ये सारिया चीज़ां डिसाइड कर दी हैं कि साडा वजन वधेगा कि नहीं वधेगा। सत श्री अकाल जी, तुसीं प्राइम एशिया टैलीविजन देख रहे हो। दोस्तों मैं हाँ स्वर्ण सिंह टहणा, तो हाजिर हाँ प्रोग्राम प्राइम हेल्थ लैके। सियाने ये गल कहिंदे आ, वह कहिंदे भी भार ते करजा जे वध जे तां फिर घटाउणा औखा हुंदा, जे करजा घटाउणा उहदे लई होर तरहां दे प्रबंध करने पैणगे, तो जे भार घटाउणा उहदे लई भजणा नठणा भी पऊगा, तो खाण पीण दीआं आदतां दे विच तब्दीली भी करनी पऊगी। जिंदगी बदल गई है, जीवन शैली बदल चुकी है। पहलां बंदा कम करदा सी, खेत दे विच कई वाहुंदा सी, होर काम काज करदा सी, ते सब कुछ खादा पीता पच जांदा सी। उस तो बाद जीवन शैली दे विच बदलाव आ गया, हुण बर्गरां पीज़ियां पता नहीं निक सुख दा दौर है। बहुत सारे लोग निक्की उम्र दे विच बहुत सारा खेत्रफल वधा बैंदे आ। मैनूं एक वारी एक बजुर्ग ने कहा, कहिंदे पुत जेकर भार घटाउणा जां काबू दे विच रखणा ता गर्दन की एक्सरसाइज करया कर। मैं क्या भी धौण दे नाल ढिड दा की संबंध है? कहिंदे भी जेकर कोई पुछे भी खाएगा चीज़ तू क्या कर, जो तू ए करता समझ लो भार वध गया। साढ़े नाल डॉक्टर अमित सूर साहब ने, जेडे कि कौसमिक सर्जिकल सेंटर तो ने, जिन्हों का बहुत वड्डा दायरा, तो जिन्होंने पंजाब के वक् वक् हिस्सों के ब्रांचिज़ खोलियां, ये जलंधर के भी खोलन जा रहे हैं। भार घटाना बंदे की इच्छा भी है, तो बंदा चाहता जी कि मैं स्लिम ट्रिम रहा, तो उन्हों ये सोहना रूप से सोहनी दिख देने दे कोई कसर नहीं छड़ते। पहले कर लो स्वागत, तो फिर करा अगली गल। सत श्री अकाल जी। सत श्री अकाल सारयां नूं ते प्राइम एशिया दे व्यूअर्स नूं। ते अज मैनू फिर एक मौका मिल रहा है इस स्टूडियो च सारयां नाल ये गल्लां नूं सांझा करन दा एक चांस। ते सब तो पहला मैं ये दसूंगा कि भई जिहड़ा ये भार दी आपां गल कर रहे हैं वो अपने आप च बीमारियां नाल लैके आंदा है। बट अज दी डेट च जिस तरह साइंस ने इन्नी तरक्की कर ली है, वो हुण जे आपां सिर एवें हिलाईए जां एवें हिलाईए वो इन्ना फर्क नहीं पाएगा, क्योंकि जिहड़ा साडा बॉडी का मैटाबोलिज़म जो एक बार खराब हो जाए तो सानू कुछ ना कुछ स्ट्रोंगली सोल्यूशन कढ़ना पैंदा है कि जिहदे नाल साडा भार भी ठीक होए ते आपां बीमारियां तो भी ठीक रहिए। पर जे दबड़ा चाढ़ी जावांगे भी भाई बर्गर आउण दे बत्ता बुत्ता आई जाण दिओ, तो फिर तो खेत्रफल होर वधूगा। देखो ऐ कि जे आपां गल करिए खाण दी, तो कई बार नॉर्मल खाण दे नाल भी लोगों का वजन वध जाता है, तो कई बार लोग बहुत खाते हैं तो भी वजन नहीं वधदा। तो सारा कुछ खाण पीन दे नाल नहीं है। अच्छा, साडा खाना पीना जो भी असी खा रहे हैं वो साडे सिस्टम च किस तरह पच रहा है
ਸਾਡਾ ਬੋਡੀ ਉਸ ਨੂੰ ਕਿਸ ਤਰ੍ਹਾਂ ਮੈਟਾਬੋਲਾਈਜ਼ ਕਰ ਰਹੀ ਹੈ, ਸਾਡਾ ਲਾਈਫ ਸਟਾਈਲ ਕੀ ਹੈ, ਅਸੀਂ ਕਿੰਨਾ ਬੈਠ ਕੇ ਕੰਮ ਕਰਦੇ ਹਾਂ, ਕਿੰਨੀ ਐਕਸਰਸਾਈਜ਼ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਡਿਸਾਈਡ ਕਰਦੀਆਂ ਕਿ ਸਾਡਾ ਵਜ਼ਨ ਵਧੇਗਾ ਕਿ ਨਹੀਂ ਵਧੇਗਾ, ਅਤੇ ਜੇ ਵਧੇਗਾ ਤਾਂ ਬਿਮਾਰੀਆਂ ਨਾਲ ਆਉਣਗੀਆਂ ਕਿ ਨਹੀਂ ਆਉਣਗੀਆਂ। ਡਾਕਟਰ ਸਾਹਿਬ, ਸਭ ਤੋਂ ਵੱਡਾ ਸਵਾਲ ਤਾਂ ਇਹ ਅਸਲ ਦੇ ਵਿੱਚ ਵੀ ਜੀਵਨ ਸ਼ੈਲੀ ਬਦਲ ਗਈ ਹੈ, ਇੱਕਦਮ ਨਿੱਕੀ ਉਮਰ ਦੇ ਵਿੱਚ ਵੀ ਭਾਰ ਬਹੁਤ ਵੱਧ ਰਿਹਾ। ਹੁਣ ਤੱਕ ਤਾਂ ਅਸੀਂ ਇਹੀ ਮੰਨਦੇ ਰਹੇ ਵੀ ਭਾਈ ਜੇਕਰ ਤੁਸੀਂ ਸਰੀਰ ਨੂੰ ਵਾਹੋ ਚੰਗੀ ਤਰ੍ਹਾਂ ਤਾਂ ਫਿਰ ਫਿੱਟ ਰਹੋਗੇ, ਸਿਲੇਮੀਟਰ ਮੇ ਰਹੋਗੇ, ਤੂਤਲੀ ਛਿਟੀ ਵਰਗੇ, ਪਰ ਹੁਣ ਖੇਤਰਫਲ ਵੱਸੋਂ ਬਾਹਰ ਹੁੰਦਾ ਜਾਂਦਾ। ਇਹਦੇ ਲਈ ਬਰੀਆਟ੍ਰਿਕ ਸਰਜਰੀ ਹੈ ਜਿਹੜੀ ਕਿ ਤੁਸੀਂ ਕਰਦੇ ਹੋ, ਉਹ ਬੜੀ ਲਾਹੇਵੰਦ ਆ ਲੋਕਾਂ ਦਾ ਇਹ ਕਹਿਣਾ। ਇਹ ਜਿਹੜੀ ਨਵੀਂ ਤਕਨੀਕ ਆ ਭਾਰ ਘਟਾਉਣ ਦੀ, ਵਾਧੂ ਵਧਣ ਨਾਲੋਂ ਲਾਹ ਦੇਣ ਦੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਦੇਖੋ, ਐਂ ਜੇ ਆਪਾਂ ਗੱਲ ਕਰੀਏ, ਕੋਈ ਵੀ ਨਹੀਂ ਚਾਹੇਗਾ ਕਿ ਕਿਸੇ ਦਾ ਭਾਰ ਹੱਦ ਨਾਲੋਂ ਜ਼ਿਆਦਾ ਵੱਧ ਜੇ, ਅਤੇ ਵੱਧਦੇ ਭਾਰ ਦੇ ਨਾਲ ਜਦੋਂ ਸਰੀਰ ਇੱਕ ਹੱਦ ਤੱਕ ਪਹੁੰਚ ਜਾਂਦਾ ਹੈ ਕਿ ਭਾਰ ਦੇ ਨਾਲ ਨਾਲ ਕਈ ਬਿਮਾਰੀਆਂ ਜੁੜ ਜਾਂਦੀਆਂ, ਜਿਵੇਂ ਡਾਇਬਟੀਜ਼, ਬਲੱਡ ਪ੍ਰੈਸ਼ਰ, ਸਾਹ ਦੀ ਤਕਲੀਫ, ਜੋੜਾਂ ਦਾ ਦਰਦ, ਔਰਤਾਂ 'ਚ ਬਾਂਝਪਨ, ਜਦੋਂ ਇਹ ਬਿਮਾਰੀਆਂ ਵੀ ਨਾਲ ਆ ਜਾਂਦੀਆਂ ਵੱਧਦੇ ਭਾਰ ਦੇ ਨਾਲ, ਤਾਂ ਸਾਨੂੰ ਕੁਛ ਤਾਂ ਸੋਲੂਸ਼ਨ ਦੇਣਾ ਪੈਂਦਾ, ਕਿਉਂਕਿ ਵੱਧਦਾ ਭਾਰ ਅਤੇ ਨਾਲ ਚਿੰਬੜਦੀਆਂ ਬਿਮਾਰੀਆਂ ਸਰੀਰ ਨੂੰ ਖਤਰਾ ਦੇ ਦਿੰਦੀਆਂ। ਜੇ ਕਿਸੇ ਦਾ ਵਜ਼ਨ 70-80 ਕਿਲੋ ਹੋਣਾ ਚਾਹੀਦਾ ਹੈ, ਅਤੇ ਜੇ ਉਹਦਾ ਵਜ਼ਨ ਕੁਇੰਟਲ 1.25 ਕੁਇੰਟਲ ਪਹੁੰਚ ਜੇ, ਅਤੇ ਨਾਲ ਬਿਮਾਰੀਆਂ ਆ ਜੇ, ਅਤੇ ਆਪਾਂ ਜੇ ਦੇਖੀਏ, ਜੇ ਆਪਾਂ ਕਹੀਏ, ਜੇ ਆਪਾਂ ਇੱਕ ਮਸ਼ੀਨਰੀ ਦੀ ਗੱਲ ਕਰੀਏ, ਜੇ ਇੱਕ ਮਸ਼ੀਨਰੀ 'ਤੇ ਆਪਾਂ ਲੋਡ ਹੱਦ ਨਾਲੋਂ ਡਬਲ ਪਾ ਦਈਏ, ਅਤੇ ਉਹ ਮਸ਼ੀਨਰੀ ਦੇ ਜਿਹੜੇ ਪੁਰਜ਼ੇ ਹੌਲੀ ਹੌਲੀ ਕਰਕੇ ਖਰਾਬ ਹੋ ਜਾਣਗੇ। ਅਤੇ ਇਸੇ ਚੀਜ਼ ਨੂੰ ਸਮਝਦੇ ਹੋਏ ਸਾਇੰਸ ਨੇ ਇਹ ਓਪਰੇਸ਼ਨਸ ਕੱਢੇ ਹੈ, ਜਿਹਦੇ 'ਚ ਬੜੀ ਹੀ ਘੱਟ ਮਰੀਜ਼ ਨੂੰ ਤਕਲੀਫ ਦਿੰਦੇ ਹੋਏ ਇਹ ਓਪਰੇਸ਼ਨਸ ਕੀਤੇ ਜਾਂਦੇ ਹੈ, ਜਿਨ੍ਹਾਂ ਦੇ ਨਾਲ ਹੌਲੀ ਹੌਲੀ ਆਪਣੇ ਆਪ ਵਜ਼ਨ ਜਿਹੜਾ ਹੈ ਜਿੰਨਾ ਹੋਣਾ ਚਾਹੀਦਾ ਉੱਥੋਂ ਆ ਕੇ ਸੈੱਟ ਹੋ ਜਾਂਦਾ, ਉਹਨਾਂ ਵਜ਼ਨ ਸੈੱਟ ਹੋ ਜਾਂਦਾ, ਅਤੇ ਨਾਲ ਜਿਹੜੀਆਂ ਬਿਮਾਰੀਆਂ ਲੱਗੀਆਂ ਹੋਈਆਂ ਉਹ ਵੀ ਹੌਲੀ ਹੌਲੀ ਖਤਮ ਹੋ ਜਾਂਦੀਆਂ। ਪਰ ਲੋਕਾਂ ਦੇ ਮਨ ਦੇ ਵਿੱਚ ਇੱਕ ਧੜਕੂ ਜਿਹਾ ਹੁੰਦਾ ਵੀ ਯਾਰ ਸਰੀਰ ਦੇ ਉੱਤੇ ਕੱਟ ਲੱਗੂਗਾ, ਸਰੀਰ ਦੇ ਵਿੱਚ ਮੋਰੀ ਕੱਢ ਕੇ 2-3-4 ਟੰਕਿਆਂ ਦੀ ਗੱਲ ਹੁੰਦੀ, ਸ਼ਾਇਦ ਮੈਨੂੰ ਪਤਾ ਨਹੀਂ ਇਹਦੇ ਬਾਰੇ, ਕਹਿੰਦੇ ਵੀ ਗ੍ਰੰਥੀ ਬੰਦ ਕਰ ਦੇਣੀ ਹੁੰਦੀ ਆ, ਉਹ ਮਾੜਾ ਜਿਹਾ ਤੁਸੀਂ ਵੀਰ ਵਾ ਦਿਓ। ਦੇਖੋ, ਲੋਕ ਕਹਿੰਦੇ ਆ ਕਿ ਸਾਡਾ ਸਰੀਰ ਨੈਚੁਰਲ ਹੈ, ਇਹਦੇ ਨਾਲ ਅਸੀਂ ਛੇੜਛਾੜ ਨਾ ਕਰੀਏ। ਹੁਣ ਜੇ ਮੈਂ ਕਹਾਂ ਨੈਚੁਰਲ ਸਰੀਰ 70-1.5 ਕੁਇੰਟਲ ਹੋ ਜੇ, ਇਹ ਤਾਂ ਆਪਣੇ ਆਪ 'ਚ ਹੀ ਇੱਕ ਪ੍ਰੋਬਲਮ ਹੈ। ਸਹੀ, ਕੁਦਰਤ ਨੇ ਸਰੀਰ ਬਣਾਇਆ, ਪਰ ਕਈ ਵਾਰ ਉਹਦੇ ਵਿੱਚ ਪ੍ਰੋਬਲਮਸ ਆ ਜਾਂਦੀਆਂ। ਹੁਣ ਜੇ ਆਪਾਂ ਕਿਸੇ ਨੂੰ ਕਹੀਏ ਕਿਸੇ ਨੂੰ ਡਾਇਬਟੀਜ਼ ਹੋ ਗਈ, ਆਪਾਂ ਕਹਿੰਦੇ ਹਾਂ ਆਪਾਂ ਇਲਾਜ ਕਰਾਈਏ, ਕਿਸੇ ਨੂੰ ਕਹੀਏ ਕਿ ਕਿਸੇ ਨੂੰ ਕੈਂਸਰ ਹੈ, ਆਪਾਂ ਉਹਦਾ ਇਲਾਜ ਕਰਾਉਂਦੇ ਹਾਂ, ਅਤੇ ਵਜ਼ਨ ਵੱਧਦਾ ਵਜ਼ਨ ਵੀ ਆਪਣੇ ਆਪ 'ਚ ਇੱਕ ਬਿਮਾਰੀ ਹੈ। ਬਿਲਕੁਲ ਸਹੀ, ਕਿਉਂਕਿ ਸਾਡਾ ਅੰਦਰ ਦਾ ਜਿਹੜਾ ਸਿਸਟਮ ਹੈ ਉਹ ਇਸ ਤਰ੍ਹਾਂ ਖਰਾਬ ਹੋ ਜਾਂਦਾ ਹੈ ਕਿ ਉਹ ਵਜ਼ਨ ਵਧਾਉਣ ਲੱਗ ਜਾਂਦਾ ਹੈ, ਅਤੇ ਉਹਦੇ 'ਚ ਕੋਈ ਰੋਕ ਨਹੀਂ ਲੱਗਦੀ। ਜਦੋਂ ਅਸੀਂ ਓਪਰੇਸ਼ਨ ਕਰਦੇ ਹਾਂ, ਇਹ ਅਸੀਂ ਓਪਰੇਸ਼ਨ ਨੋਰਮਲਸੀ ਨੂੰ, ਨੋਰਮਲ ਵਜ਼ਨ ਨੂੰ ਰਿਸਟੋਰ ਕਰਨ ਲਈ, ਵਾਪਸ ਉੱਥੇ ਲਿਆਉਣ ਲਈ ਅੰਦਰੋਂ ਸੈਟਿੰਗ ਕਰ ਦਿੰਦੇ ਹਾਂ, ਤਾਂ ਕਿ ਇਨਸਾਨ ਖਾਏ ਪੀਏ ਵੀ ਅਤੇ ਵਜ਼ਨ ਵੀ ਨਾ ਵਧੇ, ਅਤੇ ਜਿਹਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਹੈ ਠੀਕ ਜਾਏ। ਤੁਸੀਂ ਓਪਰੇਸ਼ਨ ਦੇ ਲਾਇਕ ਬੰਦੇ ਨੂੰ ਕਦੋਂ ਮੰਨਦੇ ਆ? ਮੰਨ ਲਓ ਕੋਈ ਬੰਦਾ 6 ਫੁੱਟ ਦਾ, ਉਹਦਾ ਭਾਰ ਕਿੰਨਾ ਕੁ ਹੋਣਾ ਚਾਹੀਦਾ ਵੀ ਜਦੋਂ ਤੁਸੀਂ ਕਹਿੰਦੇ ਵੀ ਭਾਈ ਇਹ ਹੁਣ ਤਾਂ ਇਹਦਾ ਸਰਜਰੀ ਕਰਨੀ ਪੈਣੀ ਆ, ਇਹਦਾ ਓਪਰੇਸ਼ਨ ਹੀ ਹੋਊਗਾ, ਹੁਣ ਇਹਦਾ ਹੱਲ ਨਹੀਂ, ਇਹ ਜਿੰਨੀ ਮਰਜ਼ੀ ਦੌੜ ਲਾ ਲਵੇ, ਜਿੰਨਾ ਮਰਜ਼ੀ ਖਾਣ ਪੀਣ 'ਤੇ ਕਾਬੂ ਕਰ ਲਵੇ, ਜਿੰਨੀਆਂ ਮਰਜ਼ੀਆਂ ਡੇਟਿੰਗਾਂ ਡੂਟੀਆਂ ਕਰ ਲਵੇ, ਵੀ ਹੁਣ ਗੱਲ ਬਣਨੀ ਨਹੀਂ, ਹੁਣ ਤਾਂ ਓਪਰੇਸ਼ਨ ਹੀ ਆ। ਦੇਖੀਏ, ਭਾਰ ਜਿਹੜਾ, ਜੇ ਆਪਾਂ 6 ਫੁੱਟ ਦੀ ਗੱਲ ਕਰੀਏ, ਹਰ ਇੱਕ ਇਨਸਾਨ ਦਾ ਭਾਰ ਉਹਦੀ ਹਾਈਟ ਦੇ ਨਾਲ ਮੈਜ਼ਰ ਕੀਤਾ ਜਾਂਦਾ ਹੈ। 5 ਫੁੱਟ ਅਤੇ 6 ਫੁੱਟ 'ਚੋਂ ਬਹੁਤ ਫਰਕ ਹੈ। 6 ਫੁੱਟ ਦੀ ਇਨਸਾਨ ਦੀ ਹਾਈਟ ਦੇ ਅਕੋਰਡਿੰਗਲੀ ਉਹਦਾ ਜਿਹੜਾ ਸਹੀ ਵਜ਼ਨ ਹੈ 80-85 ਕਿਲੋ ਹੋਣਾ ਚਾਹੀਦਾ। ਅੱਛਾ ਜੀ, ਜੇ ਮੰਨ ਲਓ 90 ਤੱਕ ਵੀ ਹੈ ਤਾਂ ਵੀ ਠੀਕ ਹੈ, ਪਰ ਜਦੋਂ ਇਹ 100, 110, 120 ਟੱਪ ਗਿਆ, ਦੈਟ ਮੀਨਸ ਕਿ 30-40 ਕਿਲੋ ਓਵਰਵੇਟ ਹੋ ਗਿਆ, ਨਾਲ ਬਿਮਾਰੀਆਂ ਵੀ ਲੱਗ ਗਈਆਂ, ਕਿਤੇ ਤਾਂ ਆਪਣੇ ਸਰੀਰ ਦੇ ਜਿਹੜੇ ਅੰਦਰਲੇ ਪੁਰਜ਼ੇ ਹੈ, ਜਿਹੜੇ ਔਰਗਨਸ ਨੇ, ਜਿਹਨਾਂ ਨੂੰ ਅਸੀਂ ਕਹੀਏ ਹਾਰਟ ਹੋ ਗਿਆ, ਲੰਗਸ ਹੋ ਗਏ, ਲਿਵਰ ਹੋ ਗਿਆ, ਕਿਤੇ ਉਹਨਾਂ ਨੇ 80 ਕਿਲੋ ਦੇ ਵਜ਼ਨ ਨੂੰ ਚਲਾਉਣਾ, ਅਤੇ ਕਿਤੇ ਉਹ 120-130 ਕਿਲੋ ਦੇ ਵਜ਼ਨ ਨੂੰ ਚਲਾਉਣਗੇ, 50 ਕਿਲੋ ਐਕਸਟਰਾ ਲੋਡ ਜਦੋਂ ਪਏਗਾ ਸਾਡੇ ਅੰਦਰ ਦੇ ਔਰਗਨਸ 'ਤੇ, ਅਤੇ ਉਹ ਹੌਲੀ ਹੌਲੀ ਫੇਲ ਹੋਣ ਲੱਗ ਜਾਂਦੇ ਹੈ, ਨਾਲ ਬਿਮਾਰੀਆਂ ਲੈ ਕੇ ਆਉਂਦੇ ਹੈ, ਅਤੇ ਜੇ ਵਜ਼ਨ ਨਹੀਂ ਘਟੇਗਾ ਤਾਂ ਫਿਰ ਇਹਦਾ ਕੋਈ ਸੋਲਿਊਸ਼ਨ ਨਹੀਂ ਹੈ, ਇਹਦਾ ਐਂਡ ਹੀ ਹੈ ਜਿਹੜਾ ਅਲਟੀਮੇਟਲੀ ਅਸੀਂ ਨਹੀਂ ਚਾਹੁੰਦੇ, ਅਤੇ ਉਹਨੂੰ ਰਿਵਰਸ ਕਰਨ ਲਈ ਇਹ ਓਪਰੇਸ਼ਨ ਅਸੀਂ ਲੋਕਾਂ ਨੂੰ ਔਫਰ ਕਰਦੇ ਹਾਂ। ਇੱਕ ਵਾਰ ਬੰਦੇ ਨੇ ਓਪਰੇਸ਼ਨ ਕਰਵਾ ਲਿਆ, ਇਹ ਸ਼ਮ ਕਰਗਾ ਬਣ ਗਿਆ ਬੰਦਾ, ਤੂਤਲੀ ਛਿਟੀ ਵਰਗਾ ਲਿਫਦਾ ਫਿਰਦਾ, ਫਿਰ ਨਹੀਂ ਭਾਰ ਵੱਧਦਾ, ਵੀ ਫਿਰ ਇੱਕ ਥਾਂ 'ਤੇ ਫੁੱਲ ਸਟੋਪ ਲੱਗ ਗਿਆ, ਫਿਰ ਗੱਲ ਖਤਮ। ਦੇਖੋ, ਜਦੋਂ ਇੱਕ ਵਾਰ ਅਸੀਂ ਓਪਰੇਸ਼ਨ ਕਰਦੇ ਹਾਂ, ਇਹ ਸਿਰਫ ਓਪਰੇਸ਼ਨ ਹੀ ਨਹੀਂ ਹੈ, ਪੇਸ਼ੈਂਟ ਦਾ ਓਵਰਆਲ ਲਾਈਫ ਸਟਾਈਲ ਚੇਂਜ ਹੁੰਦਾ ਹੈ।
ਅੰਦਰੋਂ ਜਦੋਂ ਆਪਰੇਸ਼ਨ ਤੋਂ ਬਾਅਦ ਹੌਲੀ ਹੌਲੀ ਵਜ਼ਨ ਘੱਟਦਾ, ਵਜ਼ਨ ਘਟਣ ਨੂੰ 5-6 ਮਹੀਨੇ ਲੱਗਦੇ ਆ, 5-6 ਮਹੀਨੇ 'ਚ ਵਜ਼ਨ ਘੱਟਦਾ ਤਾਂ ਕਿ ਕੋਈ ਕਮਜ਼ੋਰੀ ਨਾ ਆਏ। ਨਾਲ ਦੇ ਨਾਲ ਸਾਡੀ ਇਹ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਮਰੀਜ਼ ਨੂੰ ਚੰਗਾ ਖਾਣ ਬਾਰੇ ਸਮਝਾਈਏ। ਅਤੇ ਆਪਰੇਸ਼ਨ ਨੇ ਜਿਸ ਤਰ੍ਹਾਂ ਅੰਦਰ ਮੈਟਾਬੋਲਿਜ਼ਮ ਨੂੰ ਚੇਂਜ ਕਰਨਾ ਹੈ, ਉਹਦੇ ਨਾਲ ਇੱਕ ਬੈਨੀਫਿਟ ਤਾਂ ਹੈ ਹੀ ਹੈ ਕਿ ਜਿਹੜਾ ਵੀ ਕੁਛ ਖਾਵਾਂਗੇ ਉਹ ਚਰਬੀ 'ਚ ਨਹੀਂ ਬਣੇਗਾ, ਅਤੇ ਜਿਹੜੀ ਅੰਦਰ ਆਲਰੇਡੀ ਚਰਬੀ ਉਹ ਪਿਘਲ ਜਾਏਗੀ। ਇੱਕ ਵਾਰ ਬੰਦਾ ਬਿਲਕੁਲ ਸੈੱਟ ਹੋ ਗਿਆ, ਵਜ਼ਨ ਜਿੱਥੇ ਆਪਾਂ ਚਾਹੁੰਦੇ ਹਾਂ 1-30 ਤੋਂ 80 ਤੇ ਆ ਗਿਆ, ਬਿਮਾਰੀਆਂ ਕੰਟਰੋਲ ਹੋ ਗਈਆਂ, ਹੁਣ ਸੈਕਿੰਡ ਸਟੇਜ ਇਹ ਹੈ ਕਿ ਆਪਾਂ ਹਫ਼ਤੇ 'ਚ 3-4 ਵਾਰ ਐਕਸਰਸਾਈਜ਼ ਕਰੀਏ, ਥੋੜ੍ਹਾ ਵਾਕ ਕਰੀਏ, ਥੋੜ੍ਹਾ ਜਿਮ ਕਰੀਏ, ਅਤੇ ਖਾਈਏ ਪੀਏ ਸਾਰਾ ਕੁਛ, ਪਰ ਥੋੜ੍ਹਾ ਜਿਹਾ ਹਿਸਾਬ ਰੱਖੀਏ, ਤਾਂ ਕਿ ਜੇ ਆਪਣਾ ਇੱਕ ਵਾਰ ਹੁਣ ਸਰੀਰ ਸੈੱਟ ਹੋ ਗਿਆ ਤਾਂ ਆਪਾਂ ਥੋੜ੍ਹੀ ਜਿਹੀ ਸਰੀਰ ਨੂੰ ਪੂਜੀਏ, ਉਹਦਾ ਖਿਆਲ ਰੱਖਾਂਗੇ ਅਤੇ ਦੁਬਾਰਾ ਪ੍ਰੋਬਲਮਸ ਨਹੀਂ ਆਉਣਗੀਆਂ। ਇਹ ਤਾਂ ਗੱਲ ਵਧੀਆ ਵੀ ਭਾਈ, ਜੇਕਰ ਸਰੀਰ ਦਾ ਖਿਆਲ ਰੱਖਾਂਗੇ ਤਾਂ ਉਹਦੇ ਵਰਗਾ ਮੇਰਾ ਖਿਆਲ ਆ ਵੀ ਕੋਈ ਫਾਇਦਾ ਨਹੀਂ ਗਾ। ਅਤੇ ਜੇ ਫਿਰ ਵੀ ਆਪਾਂ ਕਰਦੇ ਫਿਰ ਗਏ ਵੀ ਪਹਿਲਾਂ ਵਾਂਗੂ ਹੀ, ਆ ਦਾਰੂ ਦੂਰੂ ਪੀਣ ਵਾਲੇ ਜਿਹੜੇ ਸੱਜਣ ਆ ਉਹ ਫਿਰ ਹਟਦੇ ਨਹੀਂ ਗੇ, ਇਹ ਦਾਰੂ ਦੂਰੂ ਛੱਡਣੀ ਪੈਂਦੀ ਹੈ ਫਿਰ। ਦੇਖੋ ਐਂ ਕਿ ਇੱਕ ਵਾਰ ਜਦੋਂ ਇਹ ਆਪਰੇਸ਼ਨ ਹੋ ਜਾਂਦੇ ਆ, ਭਾਰ ਘੱਟ ਜਾਂਦਾ, ਉਹਨਾਂ ਭਾਰ ਤਾਂ ਦੁਬਾਰਾ ਕਦੇ ਵਾਪਸ ਨਹੀਂ ਆਉਂਦਾ। ਹੁਣ ਜੇ ਮੰਨ ਲਓ ਆਪਾਂ ਪੇਸ਼ੈਂਟਸ ਨੂੰ ਸਮਝਾਈਏ ਨਾ ਕਿ ਦਾਰੂ ਹਫ਼ਤੇ 'ਚ 2-3 ਵਾਰ ਹਿਸਾਬ ਸਿਰ ਨਾਲ ਜੇ ਆਪਾਂ ਪੀਂਦੇ ਹਾਂ ਤਾਂ ਵਜ਼ਨ ਨਹੀਂ ਵੱਧਦਾ, ਵਜ਼ਨ ਕੰਟਰੋਲ ਰਹਿੰਦਾ। ਥੋੜ੍ਹੀ ਜਿਹੀ ਦਾਰੂ ਤਾਂ ਮੈਡੀਸਨਲ ਵੈਲਿਊ ਵੀ ਅਸੀਂ ਡਾਕਟਰਸ ਵੀ ਰਿਕਮੈਂਡ ਕਰਦੇ ਹਾਂ, ਪਰ ਜੇ ਆਪਾਂ ਹੁਣ ਰੋਜ਼ ਹੀ ਪਟਿਆਲਾ ਬੈਗ ਖਿੱਚੀਏ ਉਹ ਵੀ ਅਨਲਿਮਿਟਿਡ ਵਜ਼ਨ ਘਟਣ ਤੋਂ ਬਾਅਦ, ਕਿਉਂਕਿ ਜਦੋਂ ਵਜ਼ਨ ਘੱਟ ਜਾਂਦਾ ਲੋਕਾਂ ਨੂੰ ਇੱਕ ਫੀਲਿੰਗ ਆ ਜਾਂਦੀ ਹੈ ਹੁਣ ਮੈਂ ਬਿਲਕੁਲ ਠੀਕ ਹੋ ਗਿਆ, ਫਿਰ ਉਹ ਕਿਤੇ ਪਾਰਟੀ ਕਰ ਰਹੇ, ਕਿਤੇ ਕੁਛ ਕਰ ਰਹੇ ਹੈ। ਜੇ ਅਨਲਿਮਿਟਿਡ ਆਪਾਂ ਪੀਣੀ ਹੈ ਅਤੇ ਅਨਲਿਮਿਟਿਡ ਆਪਾਂ ਫਰਾਈਡ ਖਾਣਾ ਹੈ ਤਾਂ ਫਿਰ ਓਬਵੀਅਸਲੀ ਥੋੜ੍ਹਾ ਜਿਹਾ ਵਜ਼ਨ ਵਾਪਸ ਆਉਣ ਦੇ ਚਾਂਸਿਸ ਹੁੰਦੇ ਹੈ। ਤਾਂ ਹੀ ਕਰਕੇ ਅਸੀਂ ਇਹ ਸਾਰੇ ਜਿਹੜੇ ਪੇਸ਼ੈਂਟਸ ਜਿਨ੍ਹਾਂ ਨੂੰ ਅਸੀਂ ਓਪਰੇਟ ਕਰਦੇ ਹਾਂ, ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਹੋਰ ਸਾਨੂੰ 3-6 ਮਹੀਨੇ ਸਾਲ ਤੋਂ ਸਾਲ ਸਾਡੇ ਨਾਲ ਟੱਚ 'ਚ ਰਹਿਣ, ਸਾਨੂੰ ਆਪਣੇ ਵਜ਼ਨ ਬਾਰੇ ਦੱਸਣ, ਅਤੇ ਜਦੋਂ ਵੀ ਉਹਨਾਂ ਨੂੰ ਲੱਗੇ ਕਿ ਉਹਨਾਂ ਦਾ ਵਜ਼ਨ ਵੱਧ ਰਿਹਾ ਅਤੇ ਅਸੀਂ ਉਹਨਾਂ ਨੂੰ ਪਹਿਲਾਂ ਹੀ ਰੋਕ ਦਈਏ, ਉਹਨਾਂ ਦੀ ਡਾਇਟ ਨੂੰ ਚੈੱਕ ਕਰੀਏ ਅਤੇ ਉਹਨਾਂ ਨਾਲ ਥੋੜ੍ਹੇ ਜਿਹੇ ਸਖ਼ਤ ਹੋਈਏ ਤਾਂ ਕਿ ਇਹ ਬਿਮਾਰੀਆਂ ਦੁਬਾਰਾ ਨਾ ਆਉਣ। ਬਹੁਤ ਖੂਬ ਗੱਲ ਹੈ ਵੀ ਆਪਰੇਸ਼ਨ ਕਰਵਾਉਣ ਤੋਂ ਬਾਅਦ ਭਾਰ ਘੱਟ ਜੂ, ਪਰ ਭਾਈ ਬਾਕੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ, ਥੋੜ੍ਹਾ ਜਿਹਾ ਖਿਆਲ ਰੱਖਣਾ ਪਊਗਾ। ਡਾਕਟਰ ਸਾਹਿਬ, ਮੇਰੇ ਮਨ ਦੇ ਵਿੱਚ ਤੜਕੇ ਦਾ ਇਹ ਸਵਾਲ ਆ ਜਾਂਦਾ ਜਦੋਂ ਤੁਹਾਡਾ ਫੋਨ ਆਇਆ ਨਾ ਵੀ ਅੱਜ ਆਉਣਾ, ਮੈਂ ਕਿਹਾ ਵੀ ਯਾਰ ਬੰਦੇ ਭੱਜਦੇ ਆ, ਡਾਕਟਰ ਕਲਾਕਾਰ ਪੱਤਰਕਾਰ, ਵੀ ਚੰਡੀਗੜ੍ਹ ਚੱਲੀਏ, ਜਲੰਧਰ ਚੱਲੀਏ, ਦਿੱਲੀ ਚੱਲੀਏ, ਤੁਸੀਂ ਮੋਗਾ ਦੇ ਵਿੱਚ ਮਾਲਵੇਰੀ ਧੁਨੀ ਦੇ ਵਿੱਚ ਜਾ ਕੇ ਆਪਦਾ ਸੈਂਟਰ ਬਣਾਇਆ, ਉਹ ਕਿਉਂ? ਦੇਖੋ ਉਹਦਾ ਬੜਾ ਕਾਰਨ ਸੀ, ਮੇਰਾ ਜਿਹੜਾ ਸਫ਼ਰ ਹੈ ਇਹ ਪੰਜਾਬ ਦਾ, ਮੇਰਾ ਸਫ਼ਰ ਸ਼ੁਰੂ ਹੋਣ ਤੋਂ ਪਹਿਲਾਂ ਮੇਰੀ ਜਿਹੜੀ ਸਾਰੀ ਟ੍ਰੇਨਿੰਗ ਏਸ਼ੀਆ ਦੇ ਵਿੱਚ ਬੰਬੇ ਅਤੇ ਅਮੈਰੀਕਾ ਦੇ ਵਿੱਚ ਹੋਈ ਹੈ। ਅਤੇ ਜਦੋਂ ਮੈਂ ਦੇਖਿਆ ਕਿ ਹੁਣ ਮੈਂ ਪੰਜਾਬ ਵਾਪਸ ਆਉਣਾ ਅਤੇ ਮੈਂ ਕਿੱਥੇ ਬੈਠ ਕੇ ਮੈਕਸੀਮਮ ਲੋਕਾਂ ਦਾ ਬੈਨੀਫਿਟ ਕਰ ਸਕਦਾ, ਅਤੇ ਮੈਂ ਦੇਖਿਆ ਕਿ ਜੇ ਮੈਂ ਵੱਡੇ ਸ਼ਹਿਰ ਚੂਜ਼ ਕਰੂੰਗਾ ਤਾਂ ਮੇਰੇ ਕੋਲ ਰੂਰਲ ਬੈਲਟ ਨਹੀਂ ਆ ਪਾਏਗੀ, ਜੇ ਮੈਂ ਬਿਲਕੁਲ ਹੀ ਇੱਕ ਰੂਰਲ ਪਾਸੇ ਚਲਾ ਗਿਆ ਤਾਂ ਫਿਰ ਮੇਰੇ ਕੋਲ ਸ਼ਹਿਰੋਂ ਕੋਈ ਨਹੀਂ ਪਹੁੰਚ ਪਾਏਗਾ। ਅਤੇ ਮੈਂ ਪੰਜਾਬ ਦਾ ਮੈਪ ਦੇਖਿਆ, ਮੈਂ ਦੇਖਿਆ ਕਿ ਮੋਗਾ ਇਜ਼ ਸੈਂਟਰ ਆਫ ਪੰਜਾਬ, ਮੋਗੇ ਤੋਂ ਅਸੀਂ ਕਨੈਕਟੀਵਿਟੀ ਦੇਖੀ, ਜਲੰਧਰ ਦੀ ਘੰਟਾ, ਅੰਮ੍ਰਿਤਸਰ ਦੀ 1.25 ਘੰਟਾ, ਬਠਿੰਡੇ 1.25 ਘੰਟਾ, ਲੁਧਿਆਣਾ 1 ਘੰਟਾ, ਅਤੇ ਓਵਰਆਲ ਮੋਗਾ ਮੈਨੂੰ ਲੱਗਿਆ ਕਿ ਪੰਜਾਬ ਦਾ ਸੈਂਟਰ ਹੈ ਅਤੇ ਮੋਗੇ ਹੀ ਇਸ ਓਪਰੇਸ਼ਨਸ ਦਾ ਮੇਨ ਸੈਂਟਰ ਬਣਾਇਆ ਜਾਏ। ਬਟ ਉਹਦੇ ਨਾਲ ਦੇ ਨਾਲ ਅਸੀਂ ਆਪਣੀ ਬ੍ਰਾਂਚਿਸ ਪੂਰੇ ਪੰਜਾਬ 'ਚ ਬਣਾਈਆਂ ਹੋਈਆਂ, ਜਿਵੇਂ ਬਠਿੰਡਾ, ਅੰਮ੍ਰਿਤਸਰ, ਫਿਰੋਜ਼ਪੁਰ, ਫਰੀਦਕੋਟ, ਲੁਧਿਆਣਾ, ਨਾਲ ਚੰਡੀਗੜ੍ਹ, ਜੰਮੂ, ਸੋ ਨਾਲ ਸ਼ਿਮਲਾ ਵੀ ਬਣਾਈ ਹੋਈ ਹੈ। ਅਤੇ ਹੁਣ ਅਸੀਂ ਇਸ ਪ੍ਰੋਗਰਾਮ ਦੇ ਨਾਲ ਨਾਲ ਹੁਣ ਅਗਲੇ ਹਫ਼ਤੇ ਤੋਂ ਜਲੰਧਰ ਵੀ ਆਪਣੀ ਇੱਕ ਬ੍ਰਾਂਚ ਸ਼ੁਰੂ ਕਰ ਰਹੇ ਹਾਂ, ਤਾਂ ਕਿ ਇਸ ਜ਼ੋਨ ਦੇ ਵੀ ਜਿਹੜੇ ਪੇਸ਼ੈਂਟਸ ਹੈ ਜਿਨ੍ਹਾਂ ਨੂੰ ਥੋੜ੍ਹੀ ਜਿਹੀ, ਦੇਖੋ ਜਿਨ੍ਹਾਂ ਦਾ ਵਜ਼ਨ ਜ਼ਿਆਦਾ ਹੈ, ਜਿਨ੍ਹਾਂ ਨੂੰ ਬਿਮਾਰੀਆਂ ਹੈ, ਕਈ ਵਾਰ ਲੋਕ ਬੜੇ ਹੈਜ਼ੀਟੇਟ ਕਰਦੇ ਹੈ ਸਾਡੇ ਕੋਲ ਆਉਣ ਨੂੰ, ਜਾਂ ਕਿਸੇ ਨੂੰ ਮੋਟਾਪਾ ਇੰਨਾ ਜ਼ਿਆਦਾ ਹੈ, ਉਹਨੂੰ ਗੱਡੀ 'ਚ ਬਿਠਾ ਕੇ 1 ਘੰਟੇ ਦਾ ਸਫ਼ਰ ਕਰਾਉਣਾ ਵੀ ਫੈਮਿਲੀ ਨੂੰ ਲੱਗਦਾ ਕਿ ਯਾਰ ਲਿਜਾਈਏ ਨਾ ਲਿਜਾਈਏ, ਕਦੇ ਪਰਿਵਾਰ ਵਾਲੇ ਮੰਨ ਜਾਂਦੇ ਹੈ, ਕਦੇ ਪੇਸ਼ੈਂਟ ਮਨਾ ਕਰ ਦਿੰਦਾ, ਇਹ ਐਂ ਚੱਲਦਾ ਰਹਿੰਦਾ। ਪਰ ਸਾਡੇ ਜਿਹੜਾ ਇਹ ਪ੍ਰੋਗਰਾਮ ਹੈ ਓਪੀਡੀਜ਼ ਦਾ, ਆਊਟਰੀਚ ਦਾ, ਉਹਦਾ ਮੇਨ ਮਕਸਦ ਇਹ ਹੈ ਕਿ ਲੋਕਾਂ ਨੂੰ ਜਦੋਂ ਇਹ ਪਤਾ ਲੱਗਦਾ ਕਿ ਵੀ ਡਾਕਟਰ ਸਾਡੇ ਸ਼ਹਿਰ 'ਚ ਹਫ਼ਤੇ 'ਚ ਜਾਂ 10 ਦਿਨ 'ਚ ਇੱਕ ਵਿਜ਼ਿਟ ਕਰਦਾ, ਅਤੇ ਉਹਨਾਂ ਦਾ ਸਾਨੂੰ ਮਿਲਣ ਦੇ ਚਾਂਸਿਸ ਵੱਧ ਜਾਂਦੇ ਹੈ। ਅਤੇ ਜੇ ਦੇਖਿਆ ਜਾਏ, ਜੇ ਆਪਾਂ ਇਹਨੂੰ ਬਿਜ਼ਨਸ ਵਿਊ ਪੁਆਇੰਟ ਨਾਲ ਛੱਡ ਦਈਏ ਤਾਂ ਕਿਤੇ ਨਾ ਕਿਤੇ ਮੇਰੇ ਨਾਲ ਉਹ ਲੋਕ ਹੋਰ ਜੁੜਦੇ ਹੈ ਜਿਹੜੇ ਇਸ ਬਿਮਾਰੀ ਨੂੰ ਆਪਣੇ ਨਾਲ ਲੈ ਕੇ ਬੈਠੇ ਹੋਏ ਹੈ, ਸੰਗ ਦੇ ਬਾਹਰ ਨਹੀਂ ਆ ਰਹੇ, ਅਤੇ ਇਹ ਲੱਗਦਾ ਕਿ ਕਿੰਨੀ ਦੂਰ ਜਾਈਏ, ਪਰ ਜਦੋਂ ਇਹ ਪਤਾ ਲੱਗਦਾ ਕਿ ਵੀ ਡਾਕਟਰ ਸਾਡੇ ਨੇੜੇ ਹੀ ਹੈ ਅਤੇ ਲੋਕ ਆਉਂਦੇ ਹੈ, ਆਪਣਾ ਇਲਾਜ ਕਰਵਾਉਂਦੇ ਹੈ,
ਅਤੇ ਆਪਣੀ ਇਹ ਬਿਮਾਰੀਆਂ ਤੋਂ ਮੁਕਤ ਹੋ ਜਾਂਦੇ ਅਤੇ ਚੰਗੀ ਜ਼ਿੰਦਗੀ ਜਿਉਂਦੇ। ਡਾਕਟਰ ਸਾਹਿਬ, ਬੰਦਾ ਮਾਰੀ ਦਾ ਆਪਰੇਸ਼ਨ ਕਰਵਾਉਂਦਾ, ਕੋਈ ਚਾਹ ਦੇ ਨਾਲ ਤਾਂ ਕਰਵਾਉਂਦਾ ਨਹੀਂ, ਪਰ ਬੰਦੇ ਦੇ ਮਨ ਦੇ ਵਿੱਚ ਇੱਕ ਡਰ ਹੁੰਦਾ ਵੀ ਯਾਰ ਇਹ ਨਾ ਹੋਵੇ 20 ਦਿਨ ਹੁਣ ਮੰਜੇ ਨਾਲ ਹੀ ਜੁੜੇ ਰਹੀਏ, ਟਾਂਕੇ ਟੁੰਕੇ ਹਿੱਲ ਜਾਣ, ਕਿਤੇ ਡੂਢ ਮਹੀਨਾ ਪਏ ਨਾ ਰਹੀਏ, ਇੱਧਰ ਕੰਮ ਕਾਜ ਦੇ ਵਿੱਚੋਂ ਛੁੱਟੀ ਵੀ ਮਸਾਂ ਮਿਲੀ ਆ। ਇਹ ਕਿੰਨੇ ਕੁ ਦਿਨਾਂ ਬਾਅਦ ਬੰਦਾ ਫਿਰ ਤੁਰ ਪੈਂਦਾ, ਕਿੰਨੇ ਕੁ ਦਿਨ ਉਹਨੂੰ ਤੁਹਾਡੇ ਹਸਪਤਾਲ 'ਚ ਭਰਤੀ ਰਹਿਣਾ ਪੈਂਦਾ? ਇਹ ਆਪਰੇਸ਼ਨ ਬੇਸਿਕਲੀ ਦੂਰਬੀਨ ਨਾਲ ਹੁੰਦੇ ਹੈ, ਜਿਹਦੇ 'ਚ ਕੋਈ ਰੀੜ ਦੀ ਹੱਡੀ 'ਚ ਇੰਜੈਕਸ਼ਨ ਨਹੀਂ ਲੱਗਦਾ। ਐਨਸਥੀਸੀਆ ਦੇ ਨਾਲ ਪੇਸ਼ੈਂਟ 2 ਘੰਟੇ ਬਾਅਦ, ਆਪਰੇਸ਼ਨ ਦੇ 2 ਘੰਟੇ ਬਾਅਦ ਆਪਣੇ ਆਪ ਆਪਣਾ ਵਾਸ਼ਰੂਮ ਜਾਂਦਾ। ਅੱਛਾ, ਯੈਸ। ਸੋ ਹੁਣ ਇਹ ਇੱਕ ਤਰ੍ਹਾਂ ਦੇ ਹਵਾਈ ਜਹਾਜ਼ ਵਾਲੀ ਟੈਕਨੋਲੋਜੀ ਹੈ ਕਿ ਪੇਸ਼ੈਂਟ ਨੂੰ ਕੰਫਰਟ ਰਹੇ ਅਤੇ ਨਾਲ ਦੇ ਨਾਲ ਬੰਦਾ ਆਪਣੇ ਆਪ 2 ਦਿਨ 'ਚ ਪੇਸ਼ੈਂਟ ਹੋਸਪਿਟਲ ਤੋਂ ਡਿਸਚਾਰਜ ਹੋ ਕੇ ਆਪਣੇ ਘਰ ਆ ਜਾਂਦਾ ਹੈ। ਜਿਹੜੇ ਸਾਡੇ ਕੋਲ ਬਾਹਰਲੇ ਮੁਲਕਾਂ ਤੋਂ ਪੇਸ਼ੈਂਟਸ ਆਉਂਦੇ ਹੈ, ਲਾਈਕ ਅਮੈਰੀਕਾ, ਕੈਨੇਡਾ, ਆਸਟ੍ਰੇਲੀਆ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਹਫ਼ਤਾ ਜਾਂ 10 ਦਿਨ ਮੈਕਸੀਮਮ ਇੱਥੇ ਰੁਕੋ ਅਤੇ ਇੱਕ ਵਾਰ ਆਪਣਾ ਫੋਲੋਅਪ ਕਰਾਓ ਅਤੇ ਵਾਪਸ ਜਾਓ ਅਤੇ ਕੰਮ ਸ਼ੁਰੂ ਕਰੋ। ਸੋ ਇਟ ਇਜ਼ ਵੈਰੀ ਫਾਸਟ, ਬਹੁਤ ਸਪੀਡੀ ਰਿਕਵਰੀ ਹੈ। ਇਹ ਬਸ ਮਨ ਬਣਾਉਣ 'ਚ ਹੀ ਟਾਈਮ ਲੱਗਦਾ ਹੈ, ਇੱਕ ਵਾਰ ਮਨ ਬਣ ਜੇ ਅਤੇ ਫਿਰ ਇਹਦੇ ਰਿਜ਼ਲਟਸ ਬਹੁਤ ਜਲਦੀ ਮਿਲਣ ਲੱਗ। ਕੋਈ ਕਮਜ਼ੋਰੀ, ਕੋਈ ਚੱਕਰ 'ਚੋਂ ਕਰਾਉਣੇ, ਬੰਦਾ ਸੋਚਦਾ ਰਹਿੰਦਾ ਵੀ ਜੇ ਕਦੇ ਮਾੜਾ ਜਿਹਾ ਵੀ ਬੰਦਾ ਪਤਲਾ ਹੋਏ ਨਾ, ਕਹਿੰਦਾ ਤੈਨੂੰ ਕੋਈ ਸਮੱਸਿਆ ਆ ਗਈ ਲੱਗਦੀ ਹੈ ਭਾਈ। ਅਗਲਾ ਕਹਿੰਦਾ ਵੀ ਮੈਂ ਤਾਂ ਢਿੱਡ ਫੂਕੀ ਬੈਠਾ ਬਲੈਕ ਕੌਫੀ ਪੀ ਪੀ ਕੇ। ਬੰਦਾ ਕਹਿੰਦਾ ਤੂੰ ਸੁੱਕ ਗਿਆ ਅੱਗੇ ਨਾਲੋਂ, ਫਿਰ ਉਹ ਕਮਜ਼ੋਰੀ ਕਮਜ਼ਾਰੀ ਤਾਂ ਨਹੀਂ ਕੋਈ ਬੰਦੇ ਨੂੰ ਲੱਗਦੀ? ਦੇਖੋ, ਜਦੋਂ ਇਹ ਆਪਰੇਸ਼ਨ ਹੋ ਜਾਂਦੇ ਹੈ, ਸਭ ਤੋਂ ਪਹਿਲਾਂ ਇਹ ਹੁੰਦਾ ਹੈ ਕਿ ਪਹਿਲਾ ਮਹੀਨਾ ਥੋੜ੍ਹਾ ਜਿਹਾ ਕ੍ਰਿਟੀਕਲ ਹੁੰਦਾ ਹੈ ਇਨ ਟਰਮਸ ਆਫ ਤੁਹਾਡੀ ਡਾਇਟ, ਤੁਹਾਡੇ ਵਿੱਚ ਜਿਹੜੀ ਚੇਂਜਿਸ ਆਉਣੀ ਹੈ ਅਤੇ ਤੁਸੀਂ ਉਸ ਚੇਂਜਿਸ ਨੂੰ ਕਿਸ ਤਰ੍ਹਾਂ ਐਕਸੈਪਟ ਕਰਦੇ ਹੋ। ਜੇ ਆਪਾਂ ਨੂੰ ਪਤਾ ਹੋਏ ਕਿ ਬਾਹਰ ਬਾਰਿਸ਼ ਹੋ ਰਹੀ ਹੈ ਅਤੇ ਅਸੀਂ ਛਾਤਾ ਜਾਂ ਰੇਨਕੋਟ ਪਾ ਕੇ ਜਾਣਾ, ਤਾਂ ਬਾਰਿਸ਼ ਅਸੀਂ ਮਹਿਸੂਸ ਨਹੀਂ ਕਰਦੇ। ਅਤੇ ਜਦੋਂ ਅਸੀਂ ਆਪਰੇਸ਼ਨ ਪੇਸ਼ੈਂਟਸ ਨੂੰ ਰਿਕਮੈਂਡ ਕਰਦੇ ਹਾਂ, ਅਸੀਂ ਦੱਸਦੇ ਹਾਂ ਕਿ ਆਪਰੇਸ਼ਨ ਤੋਂ 10-12 ਦਿਨ ਤੱਕ ਤੁਸੀਂ ਥੋੜ੍ਹਾ ਜਿਹਾ ਲਿਕੁਇਡ ਡਾਇਟ ਲਓ, ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਣਾ ਡਾਇਟ ਨੂੰ ਹੌਲੀ ਹੌਲੀ ਮੋਡੀਫਾਈ ਕਰਕੇ 20-25 ਦਿਨ ਤੱਕ ਤੁਸੀਂ ਆਪਣਾ ਜੋ ਪਹਿਲਾਂ ਖਾ ਰਹੇ ਸੀ ਸਭ ਖਾ ਸਕਦੇ ਹੋ। ਹਾਂ, ਇਹ ਦੌਰਾਨ 1-1.5 ਮਹੀਨਾ ਥੋੜ੍ਹੇ ਜਿਹੇ ਅਸੀਂ ਪੇਸ਼ੈਂਟ ਨੂੰ ਥੋੜ੍ਹੇ ਜਿਹੇ ਮਲਟੀ ਵਾਈਟਮਿਨਸ ਦੇ ਦਿੰਦੇ ਹਾਂ ਤਾਂ ਕਿ ਪੇਸ਼ੈਂਟ ਨੂੰ ਕਮਜ਼ੋਰੀ ਮਹਿਸੂਸ ਨਾ ਹੋਏ। ਜਿਹੜੇ ਲੋਕ ਆਪਣਾ ਮਨ ਬਣਾ ਲੈਂਦੇ ਹੈ, ਇਸ ਚੀਜ਼ ਨੂੰ ਸਟੱਡੀ ਕਰਦੇ ਹੈ, ਕਈਆਂ ਨੇ ਰਿਜ਼ਲਟਸ ਦੇਖੇ ਹੁੰਦੇ ਆ, ਉਹ ਇਸ ਚੀਜ਼ ਨੂੰ ਇੰਨਾ ਪੋਜ਼ਿਟਿਵ ਲੈਂਦੇ ਹੈ ਕਿ ਉਹਨਾਂ ਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਆਪਰੇਸ਼ਨ ਹੋਇਆ। ਹੁਣ ਕਈ ਵਾਰ ਕਈ ਕੇਸਿਸ ਦੇ ਵਿੱਚ ਫੈਮਿਲੀ ਦੇ ਪ੍ਰੈਸ਼ਰ ਨਾਲ ਵੀ ਲੋਕਾਂ ਨੂੰ ਆਪਰੇਸ਼ਨ ਕਰਵਾਉਣਾ ਪੈਂਦਾ। ਕੋਈ ਫੜ ਕੇ ਲਿਆਉਂਦਾ ਕਿ ਡਾਕਟਰ ਸਾਹਿਬ ਇਹਦਾ ਇਲਾਜ ਕਰੋ, ਇਹਨੇ ਠੀਕ ਨਹੀਂ ਹੋਣਾ, ਅਤੇ ਉੱਥੇ ਥੋੜ੍ਹੀ ਜਿਹੀ ਕੰਪਲਾਇੰਸ ਜਿਹੜਾ, ਕਿਉਂਕਿ ਜੇ ਪੇਸ਼ੈਂਟ ਆਪਣੇ ਆਪ 'ਚ ਪੋਜ਼ਿਟਿਵ ਹੈ, ਇਹ ਸੋਚੇਗਾ ਕਿ ਵੀ ਮੈਨੂੰ ਚੰਗਾ ਰਿਜ਼ਲਟ ਚਾਹੀਦਾ ਅਤੇ ਮੈਂ ਠੀਕ ਹੋਣਾ, ਅਤੇ ਫਿਰ ਕੋਈ ਖਾਸ ਚੀਜ਼ ਮਹਿਸੂਸ ਨਹੀਂ ਹੁੰਦੀ। ਮੇਰੇ ਕੋਲ ਇਹ ਆਪਰੇਸ਼ਨ 6-7 ਸਾਲ ਦੇ ਬੱਚਿਆਂ ਤੋਂ ਲੈ ਕੇ 80-82 ਸਾਲ ਦੇ ਬਜ਼ੁਰਗ ਵੀ ਕਰਾਉਂਦੇ ਹੈ। ਹੁਣ ਜੇ ਤੁਸੀਂ ਕਹੋ ਇਹ ਮੋਟਾਪਾ ਅਤੇ ਉਹਦੇ ਨਾਲ ਦੀਆਂ ਬਿਮਾਰੀਆਂ ਬੱਚਿਆਂ 'ਚ ਵੀ ਲੱਗ ਗਈ ਹੈ, ਬੱਚੇ ਵੀ ਇਸ ਬਿਮਾਰੀ ਤੋਂ ਪੀੜਿਤ ਹੈ। ਹੁਣ ਜਦੋਂ ਵਜ਼ਨ ਇੰਨਾ ਵੱਧ ਜੇ, ਮੈਂ ਦੇਖਿਆ ਹੈ ਕਿ ਜਿਹੜੇ ਬੱਚੇ ਸਾਡੇ ਕੋਲ ਇੰਨੇ ਯੰਗ ਏਜ 'ਚ ਆਉਂਦੇ ਹੈ, ਉਹਨਾਂ ਦੇ ਜਿਹੜੇ ਲੱਤਾਂ ਹੈਗੀਆਂ ਉਹ ਵਿੰਗੀਆਂ ਹੋ ਜਾਂਦੀਆਂ ਇੰਨੇ ਵਜ਼ਨ ਨਾਲ। ਜਦੋਂ ਹੱਡੀਆਂ ਪੂਰੀਆਂ ਮੈਚੋਰ ਹੀ ਨਹੀਂ ਹੋਈਆਂ, ਲੱਤਾਂ ਵਿੰਗੀਆਂ ਹੋ ਗਈਆਂ, ਅਤੇ ਉਹਨਾਂ ਦਾ ਇਲਾਜ ਕੀ ਕਰਾਂ? ਅਤੇ ਉਹਦੇ ਨਾਲ ਅਸੀਂ ਜਦੋਂ ਇਹਨਾਂ ਦੇ ਆਪਰੇਸ਼ਨ ਕਰਦੇ ਹਾਂ ਬੱਚਿਆਂ ਦੇ, ਇਹਨਾਂ ਦਾ ਵੇਟ ਠੀਕ ਹੋ ਜਾਂਦਾ, ਇਹਨਾਂ ਨੂੰ ਲਾਈਫ ਮਿਲ ਜਾਂਦੀ ਹੈ। ਇਟ ਇਜ਼ ਅ ਨਿਊ ਲਾਈਫ ਇਹ ਸਾਰੇ ਬੱਚਿਆਂ ਲਈ ਅਤੇ ਅਡਲਟਸ ਲਈ ਵੀ। ਡਾਕਟਰ ਸਾਹਿਬ, ਤੁਸੀਂ ਬੰਬੇ ਦੇ ਵਿੱਚ ਰਹੇ ਹੋ, ਮਾਇਆ ਨਗਰੀ ਦੇ ਵਿੱਚ, ਜਿੱਥੇ ਪਤਾ ਨਹੀਂ ਲੱਗਦਾ ਮੀਂਹ ਕਦੋਂ ਆ ਗਿਆ ਕਦੋਂ ਚਲਾ ਗਿਆ, ਮੌਸਮ 'ਚ ਝਕਾਨੀਆਂ ਬਹੁਤ ਦਿੰਦਾ ਉੱਥੇ, ਪਰ ਉੱਥੇ ਤੁਸੀਂ ਸੋਹਣਾ ਕੰਮ ਚਲਾਇਆ ਆਪਦਾ। ਕਹਿੰਦੇ ਆ ਵੀ ਤੁਸੀਂ ਬੜੇ ਮਸ਼ਹੂਰ ਬੰਦਿਆਂ ਦੇ ਭਾਰ ਭੂਰ ਘਟਾਤੇ ਉੱਥੇ, ਪਰ ਉੱਥੋਂ ਉਡਾਰੀ ਇੱਧਰਲੇ ਪਾਸੇ ਕਿਉਂ? ਬੰਦਾ ਤਾਂ ਕਹਿੰਦਾ ਵੀ ਯਾਰ ਮਾਇਆ ਨਗਰੀ ਦੇ ਬੰਦੇ ਆ, ਜੇ ਕੋਈ ਬੰਦਾ 2 ਲੱਖ ਖਰਚਦਾ ਉਹ 20 ਖਰਚ ਦਿੰਦੇ ਆ, ਉੱਥੇ ਠੀਕ ਰਹਿੰਦੇ ਆ। ਦੇਖੋ, ਮੇਰਾ ਪੰਜਾਬ 'ਚ ਆਉਣ ਦਾ ਮੇਨ ਮਕਸਦ ਇਹ ਸੀਗਾ ਕਿ ਇੰਨੀ ਟ੍ਰੇਨਿੰਗ ਤੋਂ ਬਾਅਦ ਮੈਨੂੰ ਲੱਗਿਆ ਕਿ ਵੀ ਜਿਹੜੀ ਆਪਣੀ ਮਿੱਟੀ ਹੈ, ਆਪਣੀ ਮਿੱਟੀ 'ਤੇ ਵਾਪਸ ਜਾਈਏ, ਇੱਥੋਂ ਦੇ ਲੋਕਾਂ ਨੂੰ ਠੀਕ ਕਰੀਏ। ਹੁਣ ਯੈਸ, ਬੰਬੇ ਦੇ ਪੇਸ਼ੈਂਟਸ ਅਤੇ ਪੰਜਾਬ ਦੇ ਪੇਸ਼ੈਂਟਸ 'ਚ ਇੰਨਾ ਫਰਕ ਜ਼ਰੂਰ ਹੈ। ਉੱਥੇ ਲੋਕ ਬੇਸ਼ੱਕ ਪੈਸਾ ਤੁਹਾਨੂੰ ਜ਼ਿਆਦਾ ਦੇ ਦੇਣ, ਪਰ ਉਸ ਤੋਂ ਬਾਅਦ ਜੇ ਤੁਸੀਂ ਕਿਸੇ ਨੂੰ ਬਾਹਰ ਮਿਲਦੇ ਹੋ ਤਾਂ ਲੋਕਾਂ ਨੇ ਬਸ ਜੇ ਹਾਏ ਹੈਲੋ ਕੀਤੀ ਤਾਂ ਕੀਤੀ। ਇੱਥੇ ਜੇ ਅਸੀਂ ਕਿਸੇ ਦਾ ਇਲਾਜ ਕਰੀਏ, ਉਹਨੂੰ ਠੀਕ ਕਰੀਏ, ਜੇ ਉਹਨੂੰ ਪਤਾ ਲੱਗੇ ਵੀ ਡਾਕਟਰ ਉਹਦੇ ਨੇੜੇ ਤੇੜੇ ਵੀ ਕਿਤੇ ਆ ਗਿਆ, ਤਾਂ ਲੋਕ ਸਾਨੂੰ ਬਹੁਤ ਪਿਆਰ ਦਿੰਦੇ ਹੈ, ਆਪਣੇ ਘਰੇ ਬਿਨਾਂ ਚਾਹ ਤੋਂ ਕੋਈ ਨਿਕਲਣ ਨਹੀਂ ਦਿੰਦਾ। ਸੋ ਬਹੁਤ ਫਰਕ ਹੈ ਕਲਚਰ, ਸਾਡਾ ਪੰਜਾਬੀਆਂ ਦਾ ਜਿਹੜਾ ਕਲਚਰ ਹੈ ਉਹ ਬਹੁਤ ਸਟਰੋਂਗ ਹੈ, ਬੜਾ ਸਟਰੋਂਗਲੀ ਕਨੈਕਟਡ ਹੈ ਅਸੀਂ ਸਾਰੇ ਪੰਜਾਬੀ, ਅਤੇ ਉਹਦੇ ਨਾਲ ਹੀ ਇਹ ਪਿਆਰ ਇਹ ਮੋਹ ਹੀ ਪੰਜਾਬੀਆਂ ਦਾ ਮੈਨੂੰ ਵਾਪਸ ਪੰਜਾਬ ਲੈ ਕੇ ਆਇਆ, ਅਤੇ ਮੈਨੂੰ ਲੱਗਿਆ ਕਿ ਮੈਂ ਆਪਣੇ ਹੀ ਮਿੱਟੀ ਦੇ ਆਪਣੇ ਹੀ ਸਿਸਟਮ ਦੇ ਲੋਕਾਂ ਨੂੰ ਠੀਕ ਕਰਾਂ ਅਤੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ। ਬਹੁਤ ਖੂਬ, ਇਹ ਤਾਂ ਹੋ ਗਈ ਡਾਕਟਰ ਸਾਹਿਬ ਕੁੱਲ ਗੱਲ ਵੀ ਭਾਈ ਭਾਰ ਘਟਾਉਣ ਦੇ ਲਈ ਬਰੀਆਟ੍ਰਿਕ ਸਰਜਰੀ ਆ ਉਹ ਤੁਹਾਡੇ ਕੋਲ ਕਰਵਾਈ ਜਾਵੇ ਤਾਂ ਕਿਵੇਂ ਕਿਵੇਂ ਉਹਦੇ ਫਾਇਦੇ ਆ, ਸਿਹਤ ਦੇ ਲਈ ਤਾਂ ਕੀ ਕੁਝ ਹੁੰਦਾ, ਪਰ ਭਾਰ ਵਧੇ ਹੀ ਨਾ। ਸਵਾਲ ਸਭ ਤੋਂ ਵੱਡਾ ਇਹ ਆ
ਵੀ ਭਾਰ ਵਧੇ ਹੀ ਨਾ, ਉਹਦੇ ਲਈ ਖਾਣਾ ਕੀ ਚਾਹੀਦਾ ਅਤੇ ਕਰਨਾ ਕੀ ਚਾਹੀਦਾ? ਦੇਖੋ ਇਹ ਆਪਾਂ ਗੱਲ ਕਰੀਏ ਪ੍ਰੀਵੈਂਟਿਵ ਮੈਜਰਸ ਕਿ ਆਪਾਂ ਭਾਰ ਵਧਾਈਏ ਹੀ ਨਾ। ਹੁਣ ਅਸੀਂ ਬੱਚਿਆਂ ਨੂੰ ਵੀ ਐਜੂਕੇਟ ਕਰਦੇ ਹਾਂ, ਜੇ ਅਸੀਂ ਦੇਖੀਏ ਕਿ ਜਿਸ ਫੈਮਿਲੀ 'ਚ ਬੱਚਿਆਂ ਦਾ ਵੀ ਵਜ਼ਨ ਜ਼ਿਆਦਾ ਹੈ, ਦੈਟ ਮੀਨਸ ਬੱਚਿਆਂ ਦੀ ਐਕਸਰਸਾਈਜ਼ ਨਹੀਂ ਹੈ, ਘਰੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਖਾਣਾ ਔਫਰ ਕੀਤਾ ਜਾਂਦਾ ਹੈ, ਪੇਰੈਂਟਸ ਫਰਿੱਜ ਦੇ ਵਿੱਚ ਕਿੰਨਾ ਜੰਕ ਫੂਡ ਰੱਖਦੇ ਹੈ, ਬੱਚਿਆਂ ਨੂੰ ਖੇਡਣ ਲਈ ਮੋਬਾਈਲ ਦਿੰਦੇ ਹੈ ਕਿ ਬੈਡਮਿੰਟਨ ਜਾਂ ਕ੍ਰਿਕਟ ਦਾ ਬੈਟ ਲਿਆ ਕੇ ਦਿੰਦੇ ਹੈ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ। ਅਤੇ ਅਸੀਂ ਕਈ ਵਾਰ ਐਜੂਕੇਟ ਕਰਦੇ ਹਾਂ ਸਪੈਸ਼ਲੀ ਪੇਰੈਂਟਸ ਨੂੰ ਜਿਨ੍ਹਾਂ ਦੇ ਬੱਚੇ ਛੋਟੇ ਆ, ਜਿਹੜੇ ਸਾਡੇ ਕੋਲ ਬੱਚੇ ਲੈ ਕੇ ਆਉਂਦੇ ਕਿ ਡਾਕਟਰ ਸਾਹਿਬ ਵੇਟ ਵੱਧ ਰਿਹਾ, ਅਤੇ ਮੈਂ ਉਹਨਾਂ ਨੂੰ ਇਹ ਕਹਿੰਦਾ ਕਿ ਜੇ ਆਪਾਂ ਕੰਟਰੋਲ ਨਹੀਂ ਕੀਤਾ ਤਾਂ ਕੱਲ੍ਹ ਨੂੰ ਇਹਨਾਂ ਨੂੰ ਆਪਰੇਸ਼ਨ ਦੀ ਲੋੜ ਪਏਗੀ। ਸੋ ਯੈਸ, ਮੋਟਾਪਾ ਆਪਣੇ ਆਪ 'ਚ ਇੱਕ ਬਿਮਾਰੀ ਹੈ, ਸਿਰਫ ਖਾਣ ਦੇ ਨਾਲ ਨਹੀਂ, ਜੈਨੇਟਿਕ, ਲਾਈਫ ਸਟਾਈਲ, ਇਨਵਾਇਰਮੈਂਟ ਸਭ ਕਾਰਨ ਹੈ। ਪਰ ਜੇ ਆਪਾਂ ਇੱਕ ਚੰਗੀ ਖੁਰਾਕ, ਐਕਸਰਸਾਈਜ਼ ਅਤੇ ਇੱਕ ਚੰਗਾ ਲਾਈਫ ਸਟਾਈਲ ਦੀ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਆਈਏ ਅਤੇ ਆਈ ਥਿੰਕ ਕਾਫੀ ਹੱਦ ਤੱਕ ਅਸੀਂ ਇਹ ਮੋਟਾਪੇ ਨੂੰ ਕੰਟਰੋਲ ਵੀ ਕਰ ਸਕਦੇ। ਇਹ ਦੱਸੋ ਵੀ ਕੀ ਖਾਈਏ ਅਤੇ ਕੀ ਬਿਲਕੁਲ ਨਾ ਖਾਈਏ। ਦੇਖੋ ਵੈਸੇ ਦੇਖਿਆ ਜਾਏ ਤਾਂ ਕੋਈ ਵੀ ਜਿਹੜੀ ਖਾਣ ਦੀ ਚੀਜ਼ ਬਣੀ ਹੈ, ਜਿਹੜਾ ਹੁਣ ਸਾਡਾ ਜੀਭ ਦਾ ਸਵਾਦ ਹੈ ਅਤੇ ਅਸੀਂ ਆਪਣਾ ਸਵਾਦ ਨਹੀਂ ਰੋਕਣਾ। ਸਹੀ। ਹੁਣ ਜੇ ਆਪਾਂ ਕਹੀਏ, ਜੇ ਆਪਾਂ ਗੁਲਾਬ ਜਾਮੁਨ ਮਿਠਾਈ ਦੀ ਜਗ੍ਹਾ ਇੱਕ ਪੂਰੇ ਖਾਣੇ 'ਚ ਹੀ ਖਾ ਲਈਏ, ਜਿੱਥੇ ਅੱਜ ਬ੍ਰੇਕਫਾਸਟ ਗੁਲਾਬ ਜਾਮੁਨ ਇਦਾਂ ਹੀ ਕਰ ਲਈਏ, ਹੁਣ ਬਰਗਰ ਜੇ ਆਪਾਂ ਕਹੀਏ ਚਲੋ ਹਫ਼ਤੇ 10 ਦਿਨ ਤੱਕ, ਇੱਕ ਵਾਰ ਆਪਾਂ ਇਹ ਜੰਕ ਫੂਡ ਹੈ, ਸਵਾਦ ਲੱਗਦਾ ਸਾਰਿਆਂ ਨੂੰ, ਅਤੇ ਹਫ਼ਤੇ 10 ਦਿਨ 'ਚ ਆਪਾਂ ਇੱਕ ਵਾਰ ਬਰਗਰ ਖਾ ਲਈਏ ਅਤੇ ਬਾਕੀ ਘਰ ਦਾ ਖਾਣਾ ਖਾਈਏ ਅਤੇ ਦਾਲ ਸਬਜ਼ੀਆਂ, ਨੋਨ ਵੈਜ ਖਾਣਾ, ਨੋਨ ਵੈਜ ਵੀ ਆਪਾਂ ਖਾ ਸਕਦੇ ਹਾਂ, ਪਰ ਜੇ ਆਪਾਂ ਕਹੀਏ ਆਪਾਂ ਉਹਨੂੰ ਤਲਿਆ ਹੋਇਆ ਖਾਣਾ, ਫਰਾਈਡ ਖਾਣਾ, ਉਹੀ ਚੀਜ਼ ਫਰਾਈ ਜੇ ਆਪਾਂ ਉਹਨੂੰ ਬਾਰਬੀਕਿਊ ਜਾਂ ਰੋਸਟਡ ਗ੍ਰਿਲਡ ਖਾਈਏ ਤਾਂ ਕਿਤੇ ਨਾ ਕਿਤੇ ਅਸੀਂ ਓਇਲ ਦੀ ਕੰਜ਼ਮਪਸ਼ਨ ਘੱਟ ਕਰਾਂਗੇ। ਜਿਹੜੇ ਸਾਡੇ ਕਾਰਬੋਹਾਈਡਰੇਟਸ ਹੈ, ਜਿਵੇਂ ਆਪਾਂ ਕਹੀਏ ਸਬਜ਼ੀ, ਆਲੂ, ਜੇ ਹੁਣ ਆਪਾਂ ਆਲੂ ਖਾਣਾ ਹੈ, ਆਲੂ ਨੂੰ ਜੇ ਆਪਾਂ ਆਲਰੇਡੀ ਉਹਦੇ 'ਚ ਕਾਰਬੋਹਾਈਡਰੇਟ, ਜੇ ਆਪਾਂ ਉਹਨੂੰ ਹੋਰ ਤਲਾ ਕੇ ਖਾਵਾਂਗੇ ਫਿੰਗਰ ਚਿਪਸ ਦੀ ਫੋਰਮ 'ਚ, ਉਹਨੇ ਓਬਵੀਅਸਲੀ ਬਾਡੀ ਦੇ ਵਿੱਚ ਵੇਟ ਵਧਾਉਣਾ ਹੀ ਹੈ। ਸੇ ਹਰ ਚੀਜ਼ ਮੋਡਰੇਟ ਅਮਾਊਂਟ 'ਚ ਨੁਕਸਾਨ ਨਹੀਂ ਦਿੰਦੀ ਇਹਦੇ ਨਾਲ ਦੇ ਨਾਲ, ਪਰ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਅਸੀਂ ਜੇ ਸਿਰਫ ਖਾਣੇ ਨੂੰ ਕੰਟਰੋਲ ਕਰ ਰਹੇ ਹਾਂ ਤਾਂ ਕਿਤੇ ਨਾ ਕਿਤੇ ਅਸੀਂ ਆਪਣੀ ਭੁੱਖ ਮਾਰ ਰਹੇ ਹਾਂ ਅਤੇ ਅਸੀਂ ਜਿਹੜਾ ਕੁਦਰਤ ਨੇ ਹਰ ਚੀਜ਼ ਦਾ ਸਵਾਦ ਬਣਾਇਆ ਹੋਇਆ ਉਹਦੇ ਤੋਂ ਵੀ ਆਪਣੇ ਆਪ ਨੂੰ ਅਸੀਂ ਅਲੱਗ ਕਰ ਰਹੇ ਹਾਂ। ਸੇ ਉਹਦਾ ਹਰ ਚੀਜ਼ ਦਾ ਸਵਾਦ ਦਾ ਅਸੀਂ ਸੇਵਨ ਕਰ ਸਕਦੇ ਹਾਂ ਐਕਸਰਸਾਈਜ਼ ਦੇ ਨਾਲ। ਜੰਕ ਫੂਡ ਨੂੰ ਲਿਮਿਟਿਡ ਖਾਈਏ, ਐਕਸਰਸਾਈਜ਼ ਜ਼ਰੂਰ ਕਰੀਏ ਹਫ਼ਤੇ 'ਚ 4-5 ਦਿਨ। ਬੇਸ਼ੱਕ ਜਿਹੜੇ ਏਜਡ ਲੋਕ ਹੈ ਉਹ ਬ੍ਰਿਸਕ ਵਾਕ ਕਰਨ, ਜਿਹੜੇ ਯੰਗ ਹੈ ਉਹ ਖੇਲਣ, ਦੌੜਨ, ਸਵਿਮਿੰਗ ਕਰਨ, ਅਤੇ ਆਈ ਥਿੰਕ ਇਹਦੇ ਨਾਲ ਬਾਕੀ ਐਜੂਕੇਟ ਕਰੀਏ ਆਪਾਂ ਲੋਕਾਂ ਨੂੰ ਆਪਣੇ ਘਰ, ਫੈਮਿਲੀਜ਼, ਜਦੋਂ ਵੀ ਕੋਈ ਪਾਰਟੀ ਹੈ, ਪਾਰਟੀ 'ਚ ਹੈਲਦੀ ਫੂਡ, ਹੈਲਦੀ ਸਨੈਕਿੰਗ। ਹੁਣ ਜੇ ਆਪਾਂ ਕਹੀਏ ਕਿ ਆਪਾਂ ਨੂੰ ਹੁਣ ਕੁਛ ਖਾਣਾ ਹੈ, ਵਿਆਹ 'ਤੇ ਗਏ ਹਾਂ, ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਫਰੂਟ ਖਾ ਲਿਆ, ਨਾਲ ਦੀ ਨਾਲ ਕੌਫੀ ਪੀ ਲਈ, ਮਗਰ ਗੁਲਾਬ ਜਾਮੁਨ ਖਾ ਗਏ, ਫਿਰ ਮਨਚੂਰੀਅਨ ਖਾ ਲਈਆਂ, ਵੀ ਉਹ ਸਾਰਾ ਕੁਛ ਹਾਂ ਖਰਾਬ ਕਰਦਾ। ਜੇ ਆਪਾਂ ਕਹੀਏ ਹੈਲਦੀ ਸਨੈਕਿੰਗ, ਜੇ ਆਪਾਂ ਫਰੂਟਸ ਲਈਏ ਉਹ ਹੈਲਦੀ ਹੈ, ਜੇ ਆਪਾਂ ਕਹੀਏ ਆਪਾਂ ਨਟਸ ਖਾਈਏ, ਬਦਾਮ, ਕਾਜੂ, ਬਿਨਾਂ ਫਰਾਈਡ, ਉਹ ਵੀ ਹੈਲਦੀ ਹੈ। ਜੇ ਆਪਾਂ ਗੱਲ ਕਰੀਏ ਵੈਜੀਟੇਬਲਸ, ਉਹ ਵੀ ਹੈਲਦੀ ਹੈ, ਸੈਲਡਸ ਹੈਲਦੀ ਹੈ, ਅਤੇ ਹੈਲਦੀ ਖਾਣਾ ਜਿਹੜਾ ਹੈ ਉਹ ਸਾਨੂੰ ਚੂਜ਼ ਕਰਨਾ ਪੈਂਦਾ ਹੈ। ਜਿਹੜਾ ਹੈ ਅਨਹੈਲਦੀ ਖਾਣਾ, ਗੁਲਾਬ ਜਾਮੁਨ, ਸਮੋਸੇ, ਜਲੇਬੀ, ਇਹ ਚੂਜ਼ ਨਹੀਂ ਕਰਨਾ ਪੈਂਦਾ, ਹਰ ਜਗ੍ਹਾ ਪਿਆ ਹੈ। ਸਹੀ। ਅਤੇ ਥੋੜ੍ਹੀ ਜਿਹੀ ਆਪਣੀ ਚੋਇਸ ਬਦਲਣ ਦੀ ਜ਼ਰੂਰਤ ਹੈ ਜੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਇਸ ਬਿਮਾਰੀ ਨੂੰ 'ਚ ਫਸੇ ਹੀ ਨਾ। ਪਰ ਜੇ ਫਸ ਜਾਈਏ ਤਾਂ ਫਿਰ ਆਪਾਂ ਇਹਦਾ ਇਲਾਜ ਕਰਾਂਗੇ। ਡਾਕਟਰ ਅਮਿਤ ਸੂਦ ਹੋ ਰਹੀ ਹੈਗੀ ਆ। ਨਹੀਂ, ਮੈਂ ਇਹ ਨਹੀਂ ਕਹੂੰਗਾ ਕਿ ਸਿਰਫ ਮੈਂ ਹੀ ਇਸ ਬਿਮਾਰੀ ਦਾ ਇਲਾਜ ਕਰਦਾ, ਬਟ ਯੈਸ, ਮੈਂ ਅਵੇਲੇਬਲ ਹੈ ਤਾਂ ਕਿ ਜਿਹਨਾਂ ਨੂੰ ਇਹ ਪ੍ਰੋਬਲਮ ਹੈ ਅਸੀਂ ਉਹਨਾਂ ਨੂੰ ਇਹ ਬਿਮਾਰੀ ਤੋਂ ਠੀਕ ਕਰੀਏ। ਬਹੁਤ ਖੂਬ। ਅਤੇ ਜਾਂਦੇ ਇਹ ਵੀ ਦੱਸ ਦਿਓ ਵੀ ਸਮੇਂ ਨੇ ਤਾਂ ਹੁਣ ਕਹਿਤਾ ਵੀ ਬਸ ਕਰੋ, ਹਾਂਜੀ, ਪਰ ਫੋਨ ਦੀ ਟੱਲੀ ਕਿੱਥੇ ਖੜਕਾ ਗਈ? ਮੈਨੂੰ ਮੇਰੇ ਤੱਕ ਪਹੁੰਚਣ ਲਈ ਸਾਡੀ ਵੈਬਸਾਈਟ ਹੈ www.dramitsu.com, ਅਤੇ ਇਸ ਵੈਬਸਾਈਟ 'ਤੇ ਸਾਡੀ ਬਹੁਤ ਇਨਫੋਰਮੇਸ਼ਨ ਹੈ ਅਤੇ ਸਾਡੇ ਹੈਲਪਲਾਈਨਸ ਹੈ। ਇੱਕ ਮੇਰਾ ਪਰਸਨਲ ਨੰਬਰ ਵੀ ਹੈ ਜਿਹੜੇ ਮੈਂ ਕਈ ਵਾਰ ਪੇਸ਼ੈਂਟਸ ਨਾਲ ਸ਼ੇਅਰ ਕਰ ਲੈਣਾ ਹੈ, 7341100199734110189। ਇਸ ਨੰਬਰ 'ਤੇ ਵੀ ਤੁਸੀਂ ਮੈਨੂੰ ਕਾਲ ਜਾਂ ਵਟਸਐਪ ਕਰ ਸਕਦੇ ਹੋ। ਨੋਰਮਲੀ ਕਈ ਵਾਰ ਕਾਲ ਮੈਂ ਨਹੀਂ ਉਠਾ ਪਾਊਂਗਾ, ਬਟ ਜੇ ਤੁਸੀਂ ਵਟਸਐਪ ਕਰਦੇ ਹੋ ਤਾਂ ਮੈਂ ਜ਼ਰੂਰ ਉਹਨੂੰ ਦੇਖ ਕੇ ਆਈ ਵਿਲ ਟ੍ਰਾਈ ਐਂਡ ਗਿਵ ਯੂ ਐਨ ਆਨਸਰ। ਬਾਕੀ ਵੈਬਸਾਈਟ 'ਤੇ ਜਿਹੜੇ ਹੈਲਪਲਾਈਨ ਨੰਬਰਸ ਹੈ ਉਹ ਹੈਲਪਲਾਈਨ ਨੰਬਰ ਸਾਡੇ 24 ਘੰਟੇ ਚੱਲਦੇ ਹੈ, ਜਿਹਦੇ 'ਚ ਸਾਰੀ ਟੀਮ ਉਹਨਾਂ ਨੰਬਰਾਂ ਨਾਲ ਜੁੜੀ ਹੋਈ ਹੈ, ਤਾਂ ਕਿ ਸਾਡੇ 'ਚੋਂ ਕੋਈ ਵੀ ਪੇਸ਼ੈਂਟ ਜਿਹੜਾ ਸਾਡੇ ਕੋਲ ਹੈਲਪ 'ਚ ਆ ਰਿਹਾ ਅਤੇ ਜਿਹਦੀ ਅਸੀਂ ਹੈਲਪ ਕਰਕੇ ਉਹਦੀ ਜ਼ਿੰਦਗੀ ਚੇਂਜ ਕਰ ਸਕਦੇ ਹਾਂ, ਉਹਨੂੰ ਅਸੀਂ ਇਸ ਬਿਮਾਰੀ ਤੋਂ ਜਲਦ ਮੁਕਤ ਕਰਾਈਏ ਅਤੇ ਇੱਕ ਨਵੀਂ ਜ਼ਿੰਦਗੀ ਦੇਈਏ। ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ ਹੋ, ਦਿਲੀ ਸ਼ੁਕਰੀਆ। ਥੈਂਕ ਯੂ। ਸੋ ਦੋਸਤੋ, ਇਹ ਸਨ ਡਾਕਟਰ ਅਮਿਤ ਸੂਦ ਹੋਰੀ, ਜਿਨ੍ਹਾਂ ਨੇ ਕਿ ਦੱਸਿਆ ਕਿ ਭਾਰ ਕਿਵੇਂ ਵੱਧ ਜਾਂਦਾ
ਤੇ ਭਾਰ ਕਾਬੂ ਦੇ ਵਿੱਚ ਕਿਵੇਂ ਆ ਜਾਂਦਾ ਤੇ ਆਪਰੇਸ਼ਨ ਕਰਵਾ ਕੇ ਕਿਵੇਂ ਤੁਸੀਂ ਬੇਲੋੜਾ ਭਾਰ ਲਾ ਵੀ ਸਕਦੇ ਆ ਕਿਸੇ ਹੋਰ ਸਿਹਤ ਮਾਹਰ ਦੇ ਨਾਲ ਬਹੁਤ ਜਲਦ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ ਹੁਣ ਦਿਓ ਆ ਗਿਆ ਬਹੁਤ ਬਹੁਤ ਧੰਨਵਾਦ ਥੈਂਕ ਯੂ